मैं तो ना बहुत डर गई सी किथे बाऊ जी ना चलांदे चलांदे उन्हां नूं हार्ट अटैक ही ना आ जाए। नहीं नहीं प्रज्ञा, रब ना करे इहो जिहा कुछ होए, प्लीज तू एदां दी गल ना कर। नहीं नहीं मैनूं तां ना बाऊ जी दा फिकर सी। चलो अपनी फिकर करन ना करन पर घट्टो घट साडे कन्नां दी फिकर तां कर ही लैंदे। वैसे बाऊ जी रात नूं इन्ना चला क्यों रहे सी? ओ कुछ नहीं, मैं समान लैण गई सी बाजार ते थोड़ी लेट हो गई सी। बस इन्नी जी गल? ले भला इन्नी कु गल पिछे चलान दी की लोड़ है? चल ठीक है, जे गुस्सा आ भी गया सी तां सवेरे सवेरे जुत्तियां पा के पिंड नूं तुरन दी की लोड़ सी? वैसे इन्ना बुजुर्गां नाल ना मत्था मारना बहुत ही औखा है, इन्हां दे तां नाटक ही नहीं खत्म होंदे। प्रज्ञा बुजुर्गां वास्ते ना, खास करके मेरे बाऊ जी वास्ते एदां दी गल ना कर। वैसे भी मैं बहुत सारा काम करना है, मेरा बहुत काम पे है, नाले तू भी तो दूध लेने चली सी ना? हाँ हाँ चली हाँ, मैं केड़ा वेली हाँ, जो मर्जी करो पाई जो सोसाइटी जिन्ना रोला पाना है, मैं तो सिर्फ तेरा पूछन आ गई सी। वैसे मैनू भी बथेरे काम ने, चली हाँ मैं। हाँ बाय। सोहम असी इत्थे क्यों रुक गए? मैं सोचा आज अपनी वाइफ ना कॉफी पीती जावे। अच्छा जी। हाँ जी। पर मम्मा भी कल्ले ने ते आज तक बाऊजी भी नहीं हैगे ते असी भी इत्थे। रमनीक जदों दा साडा व्याह होया ना कोई ना कोई पंगा पैंदा है, आपां दो मिंट भी ना चैन नाल कट्ठे नहीं बैठे, कदी घर दे कार, कदी घर दे काम, कदी मॉम दी टेंशन, यार पूरा दिन इहदे च निकल जांदा है। तैनूं मेरी कोई फिकर हैगी? चल ना रमनीक दो मिनट बहन देना यार। अच्छा ठीक है छेती चल। एक मिनट। हेलो रमनीक। हाँ जी सर। रमनीक तेनू दो दिन वास्ते दिल्ली जाना पैना है। दो दिन ले? बट इन्नी छेती? तेरे बिना ये काम कोई होर नहीं संभाल सकता, तेरा जाना जरूरी है। ओके ओके सर बाय। किदा फोन सी, की होया? मेरे बॉस दा। की कहंदे? ओ कहंदे कि मैनू दो दिना लई दिल्ली जाना पैना एक कॉन्फ्रेंस लई। पहले मेरे कोलीग ने जाना सी पर हुण ओ बीमार हो गया, हुण मैनू जाना पैना। यह तो बहुत वधिया गल है, तेरे लिए बहुत बड़ी अपॉर्चुनिटी है, तेनू जाना चाहिए। तू परेशान क्यों लग रही है, खुश हो? पर दिल्ली केड़ा नेड़े है, ओ भी दो दिना लई कल्ले रहना पैना सारिया नू छड़ के, पता नहीं यार कोई गल हुई? तेरा काम भी उन्ना जरूरी है जिन्ने घर दे काम। जे तेरी जगह मैं हुंदा तू मैनू की कहना सी? मैं कहंदी कि इन्नी वधिया अपॉर्चुनिटी मिस ना करी। बस ऐसी चीज़ तैनू समझा रहा हूं, हुण तेरे लिए भी बहुत वड्डी अपॉर्चुनिटी है, तेनू जाना चाहिए। नो एक्सक्यूजेस। थैंक यू किस लई? मेरी ते मेरे काम दी फिकर करन लई ते इन्ने वधिया हस्बैंड वांग मैनू सपोर्ट करन लई। मैनू तेरा थैंक यू नहीं चाहिए, यू आर नॉट वेलकम। क्यों? थैंक यू कहने की बजाय मेरे ना थोड़ा जा टाइम स्पेंड कर ला, आप बैठिए गल्ला करिए। यार जदों दा अपना व्याह होया ना मैं दो मिनट भी तेनू चज ना वेख्या तक नहीं हैगा, मेरी थोड़ी जी भी फिकर हैगी तेनू? फिकर हैगी है यार, एक वाइफ अपने हस्बैंड लई इन्ना भी नहीं कर सकती? तू मेनू प्यार नहीं करदी मेनू पता है। चलो अज दी शाम मेरे हस्बैंड दे नाम, ठीक है? पक्की गल है। चल मैं बाइक पार करके आया। हाँ बेटा तेनू फिकर करन दी कोई लोड़ नहीं, मैं तो तेनू पहले ही कहा सी तू सिर्फ अपने काम वाल ध्यान दे, घर दे विच मैं हैगी आ ना, तुसी आराम नाल जाओ। ठीक है मम्मी जी। अच्छा मैं कह रही सी जे तू सवेरे जल्दी निकलना है तो मैं तेरी पैकिंग कर दा। नहीं नहीं मम्मा मैं कर लेना है। ठीक है तुसी दोनों कॉफी पीन जाओ, आराम नाल जाओ, कोई जल्दी नहीं है। थैंक यू मम्मी जी। ठीक है ओके। नमस्कार मैं ताड़ा अपना विक्रांत कई। जी हाँ मैं तोड़े के हाथ बंदी हूँ, ये मेरे बाऊ जी है, ये जो चार मैनू कह सकते हैं, थानू फिकर करन दी कोई लोड़ नहीं। मम्मा जे थानू इन्ना बुरा लग रहा है ना ता थानू विक्रांत जी नू कॉल करनी चाहिए है ते सॉरी बोलना चाहिए है, सारी मिसअंडरस्टैंडिंग्स दूर हो जाएंगी ते उन्हां नू पता भी लग जाएगा कि तुसी सोच की रहे हो। आई
ਤੁਸੀਂ ਕੁਝ ਵੇਚਣ ਆਏ ਹੋ ਤਾਂ ਮੈਨੂੰ ਕੁਝ ਨਹੀਂ ਚਾਹੀਦਾ। ਥੈਂਕ ਯੂ। ਨਹੀਂ ਮੈਮ, ਅਸੀਂ ਕੁਝ ਵੇਚਣ ਨਹੀਂ ਆਏ, ਅਸੀਂ ਤਾਂ ਅਮ੍ਰਿਤਾ ਜੀ ਨਾਲ ਗੱਲ ਕਰਨ ਆਏ ਸੀ। ਅਮ੍ਰਿਤਾ ਨਾਲ? ਮੈਂ ਹੀ ਅਮ੍ਰਿਤਾ, ਦੱਸੋ ਕੀ ਕੰਮ ਹੈ? ਮੈਮ, ਅਸੀਂ ਤੁਹਾਨੂੰ ਸਾਡੇ ਕੁਕਿੰਗ ਕੰਪੀਟੀਸ਼ਨ ਲਈ ਨਾ ਇਨਵਾਈਟ ਕਰਨ ਆਏ ਆ। ਕੁਕਿੰਗ ਕੰਪੀਟੀਸ਼ਨ? ਪਰ ਮੈਂ ਤਾਂ ਕਿਸੇ ਕੁਕਿੰਗ ਕੰਪੀਟੀਸ਼ਨ ਵਿੱਚ ਹਿੱਸਾ ਹੀ ਨਹੀਂ ਲਿੱਤਾ। ਨਹੀਂ ਨਹੀਂ ਮੈਮ, ਹਿੱਸਾ ਲੈਣ ਲਈ ਨਹੀਂ, ਅਸੀਂ ਤੁਹਾਨੂੰ ਕੰਪੀਟੀਸ਼ਨ ਵਿੱਚ ਜੱਜ ਕਰਨ ਲਈ ਇਨਵਾਈਟ ਕਰਨ ਆਏ ਆ। ਜੱਜ? ਮੈਂ? ਨਹੀਂ ਨਹੀਂ, ਮੈਂ ਕਿੱਦਾਂ ਜੱਜ ਬਣ ਸਕਦੀ ਹਾਂ? ਮੈਨੂੰ ਤਾਂ ਕੋਈ ਐਕਸਪੀਰੀਅੰਸ ਹੀ ਨਹੀਂ ਹੈ, ਨਾ ਮੈਂ ਉਹਦੇ ਬਾਰੇ ਕੋਈ ਸਟੱਡੀ ਕੀਤੀ ਹੈ। ਹਾਂਜੀ ਮੈਮ, ਅਸੀਂ ਜਾਣਦੇ ਹਾਂ, ਪਰ ਸਾਡੇ ਕੰਪੀਟੀਸ਼ਨ ਦਾ ਇਹੋ ਹੀ ਫਾਰਮੈਟ ਹੈਗਾ। ਅਸੀਂ ਹਾਊਸ ਵਾਈਫ ਤੇ ਹੋਮ ਕੁੱਕ ਨੂੰ ਜੱਜ ਕਰਨ ਲਈ ਇਹ ਕੰਪੀਟੀਸ਼ਨ ਰੱਖਿਆ, ਤੇ ਸਾਨੂੰ ਲੱਗਿਆ ਕਿ ਸਾਡੇ ਕੰਪੀਟੀਸ਼ਨ ਲਈ ਜੱਜ ਵੀ ਕੋਈ ਹੋਮ ਕੁੱਕ ਹੀ ਚਾਹੀਦਾ, ਇਸੇ ਕਰਕੇ ਤਾਂ ਅਸੀਂ ਤੁਹਾਡੇ ਕੋਲ ਆਏ ਹਾਂ। ਮੈਂ ਕਿੱਦਾਂ ਜੱਜ? ਨਾਲੇ ਮੇਰੇ ਕੋਲ ਘਰ ਦੇ ਵਿੱਚ ਇੰਨਾ ਕੰਮ ਹੁੰਦਾ, ਮੇਰੇ ਕੋਲ ਤਾਂ ਟਾਈਮ ਹੀ ਨਹੀਂ ਹੈ। ਮੈਂ ਤੁਹਾਡੇ ਕੁਕਿੰਗ ਕੰਪੀਟੀਸ਼ਨ ਨੂੰ ਜੱਜ ਨਹੀਂ ਕਰ ਸਕਦੀ। ਮੈਡਮ, ਤੁਸੀਂ ਟਰਾਈ ਤੇ ਕਰੋ, ਅਸੀਂ ਤੁਹਾਡੇ ਹਿਸਾਬ ਨਾਲ ਟਾਈਮ ਰੱਖਾਂਗੇ, ਤੇ ਪਾਰਟਿਸਿਪੈਂਟ ਨੂੰ ਵੀ ਉਸੇ ਟਾਈਮ ਬੁਲਾ ਲਾਂਗੇ। ਨਹੀਂ ਨਹੀਂ, ਉਹਦੀ ਕੋਈ ਲੋੜ ਨਹੀਂ। ਮੈਂ ਨਹੀਂ ਚਾਹੁੰਦੀ ਕਿ ਮੈਂ ਤੁਹਾਡੇ ਨਾਲ ਵਾਅਦਾ ਕਰਾਂ ਤੇ ਉਹਨੂੰ ਪੂਰਾ ਨਾ ਕਰ ਸਕਾਂ। ਤੁਹਾਨੂੰ ਦੇਖੋ, ਮੇਰੇ ਤੋਂ ਵਧੀਆ ਸ਼ੈਫ ਮਿਲ ਜਾਣਗੇ ਜਿਹੜੇ ਤੁਹਾਡੇ ਪਾਰਟਿਸਿਪੈਂਟਸ ਨੂੰ ਸਿਖਾ ਵੀ ਸਕਣਗੇ ਤੇ ਉਹਨਾਂ ਨੂੰ ਟਾਈਮ ਵੀ ਦੇਣਗੇ। ਮੇਰੇ ਕੋਲ ਨਾ ਟਾਈਮ ਹੈ ਤੇ ਨਾ ਐਕਸਪੀਰੀਅੰਸ, ਮੈਂ ਜੱਜ ਨਹੀਂ ਕਰ ਸਕਦੀ, ਤੁਸੀਂ ਕਿਸੇ ਹੋਰ ਨੂੰ ਲੱਭ ਲਓ। ਪਲੀਜ਼ ਮੈਮ, ਇੱਕ ਵਾਰ ਫੇਰ ਸੋਚ ਲਓ। ਤੇ ਨਾਲੇ ਮੈਮ, ਵੈਸੇ ਸਾਨੂੰ ਸਰ ਨੇ ਮਨਾ ਕੀਤਾ ਸੀ, ਪਰ ਤੁਹਾਡਾ ਨਾਂ ਵਿਕਰਾਂਤ ਸਰ ਨੇ ਸੁਜੈਸਟ ਕੀਤਾ ਸੀ, ਵਿਕਰਾਂਤ ਘਾਈ। ਤੁਸੀਂ ਪਲੀਜ਼ ਇੱਥੋਂ ਚਲੇ ਜਾਓ, ਚਲੇ ਜਾਓ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ। ਠੀਕ ਹੈ, ਮੈਂ ਜਾ ਰਿਹਾ। ਆਈ ਐਮ ਸੌਰੀ, ਉਹਨਾਂ ਨੇ ਜੋ ਸੋਚਿਆ ਸਹੀ ਸੋਚਿਆ ਹੋਣਾ, ਪਰ ਮੈਂ ਜੱਜ ਨਹੀਂ ਕਰ ਸਕਦੀ। ਪਲੀਜ਼ ਤੁਸੀਂ ਕਿਸੇ ਹੋਰ ਨੂੰ ਲੱਭ ਲਓ। ਤੁਸੀਂ ਇੱਥੇ ਆਏ, ਮੈਨੂੰ ਉਸ ਲਾਇਕ ਸਮਝਿਆ, ਤੁਹਾਡਾ ਬਹੁਤ ਬਹੁਤ ਧੰਨਵਾਦ, ਪਰ ਪਲੀਜ਼ ਮੈਂ ਇਸ ਪਾਰਟ ਨਹੀਂ ਲੈ ਸਕਦੀ। ਠੀਕ ਹੈ ਮੈਮ, ਕੋਈ ਗੱਲ ਨਹੀਂ, ਫਿਰ ਅਸੀਂ ਚੱਲਦੇ ਹਾਂ। ਠੀਕ ਹੈ ਮੈਮ, ਥੈਂਕ ਯੂ। ਹੈਲੋ, ਮੈਂ ਅਮ੍ਰਿਤਾ ਬੋਲ ਰਹੀ ਹਾਂ ਜੀ। ਤੁਹਾਡਾ ਨੰਬਰ ਹੈ ਮੇਰੇ ਕੋਲ। ਤੁਹਾਡੇ ਬੰਦੇ ਹੁਣੇ ਹੀ ਇੱਥੋਂ ਗਏ ਹੈ। ਬੰਦੇ? ਉਹੀ ਕੰਪੀਟੀਸ਼ਨ ਵਾਲੇ। ਹੈਲੋ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ? ਜੀ ਜੀ, ਤੁਹਾਡੀ ਆਵਾਜ਼ ਆ ਰਹੀ ਹੈ। ਮੈਂ ਨਾ ਉਹਨਾਂ ਨੂੰ ਮਨਾ ਕਰ ਦਿੱਤਾ। ਦੇਖੋ, ਨਾ ਤਾਂ ਮੇਰੇ ਕੋਲ ਕੋਈ ਡਿਗਰੀ ਹੈ ਤੇ ਨਾ ਹੀ ਕੋਈ ਐਕਸਪੀਰੀਅੰਸ। ਠੀਕ ਹੈ, ਜੇ ਤੁਸੀਂ ਮਨਾ ਕੀਤਾ ਤਾਂ ਕੁਛ ਸੋਚ ਸਮਝ ਕੇ ਕੀਤਾ ਹੋਊਗਾ। ਮੈਂ ਕੁਛ ਨਹੀਂ ਕਹੂੰਗਾ, ਮੈਂ ਸਿਰਫ ਇੰਨਾ ਕਹੂੰਗਾ ਕਿ ਜੋ ਤੁਸੀਂ ਕਰ ਸਕਦੇ ਹੋ ਹੋਰ ਕੋਈ ਨਹੀਂ। ਜਿਹੜੇ ਹੋਮ ਕੁਕਸ ਇਸ ਕੰਪੀਟੀਸ਼ਨ ਵਿੱਚ ਪਾਰਟ ਲੈਣਗੇ, ਤੁਸੀਂ ਉਹਨਾਂ ਲਈ ਇੰਸਪੀਰੇਸ਼ਨ ਬਣ ਸਕਦੇ ਹੋ, ਕਿਉਂਕਿ ਹੋਮ ਕੁਕਸ ਵੀ ਟੈਲੈਂਟਡ ਹੁੰਦੇ ਨੇ, ਉਹਨਾਂ ਦੀ ਵੀ ਆਪਣੀ ਇੱਕ ਪਹਿਚਾਣ ਹੁੰਦੀ ਹੈ। ਮੈਂ ਦੇਖਿਆ ਉਸ ਦਿਨ ਤੁਹਾਨੂੰ, ਜਿਸ ਦਿਨ ਤੁਸੀਂ ਪ੍ਰਗਿਆ ਨੂੰ ਸਿਖਾ ਰਹੇ ਸੀ, ਬਿਨਾਂ ਕੁਛ ਕੀਤੇ, ਬਿਨਾਂ ਕੋਈ ਪ੍ਰੈਸ਼ਰ ਲਏ, ਤੁਸੀਂ ਇੰਨੇ ਅੱਛੇ ਤਰੀਕੇ ਨਾਲ ਉਹਨਾਂ ਨੂੰ ਸਿਖਾ ਦਿੱਤਾ। ਇਹੀ ਤਾਂ ਇੱਕ ਅੱਛੇ ਟੀਚਰ ਦੀ ਨਿਸ਼ਾਨੀ ਹੁੰਦੀ ਹੈ ਤੇ ਇੱਕ ਅੱਛੇ ਸ਼ੈਫ ਦੀ। ਸ਼ਾਇਦ ਤੁਸੀਂ ਉਹ ਨਹੀਂ ਦੇਖ ਸਕਦੇ ਜੋ ਮੈਂ ਦੇਖ ਸਕਦਾ। ਨਾਲੇ ਕੰਪੀਟੀਸ਼ਨ ਨੂੰ ਜੱਜ ਕਰਨਾ ਬਿਲਕੁਲ ਸੌਖਾ, ਤੁਸੀਂ ਸਿਰਫ ਡਿਸ਼ ਟੇਸਟ ਕਰਨੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਮਾਰਕਸ ਦੇਣੇ ਆ। ਕਈ ਗੱਲਾਂ ਦੇਖਣ ਨੂੰ ਬਹੁਤ ਸੌਖੀਆਂ ਹੁੰਦੀਆਂ ਨੇ, ਪਰ ਕਰਨੀਆਂ ਓਨੀਆਂ ਹੀ ਔਖੀਆਂ ਹੁੰਦੀਆਂ ਨੇ। ਮਤਲਬ ਮੈਂ ਸਮਝਿਆ ਨਹੀਂ। ਮਤਲਬ ਇਹ ਕਿ ਮੈਂ ਤੁਹਾਡੇ ਤੋਂ ਕੱਲ ਰਾਤ ਲਈ ਸੌਰੀ ਮੰਗਣਾ ਚਾਹੁੰਦੀ ਹਾਂ। ਮੈਨੂੰ ਰਮਨੀ ਕਹਿ ਕੇ ਗਈ ਸੀ ਕਿ ਮੈਂ ਫੋਨ ਕਰ ਲਾਂ, ਪਰ ਮੈਂ ਤੁਹਾਨੂੰ ਫੋਨ ਨਹੀਂ ਕਰ ਪਾਈ। ਦੇਖਣ ਨੂੰ ਬਹੁਤ ਸੌਖਾ ਕੰਮ ਸੀ ਕਿ ਫੋਨ ਕਰਕੇ ਸੌਰੀ ਕਹਿਣਾ, ਪਰ ਹੋਇਆ ਹੀ ਨਹੀਂ। ਤੁਹਾਨੂੰ ਮੈਨੂੰ ਸੌਰੀ ਕਹਿਣ ਦੀ ਕੋਈ ਲੋੜ ਨਹੀਂ। ਵੈਸੇ ਵੀ ਮੈਨੂੰ ਉੱਥੇ ਨਹੀਂ ਆਣਾ ਚਾਹੀਦਾ ਸੀ, ਕਿਉਂਕਿ ਬਾਬੂ ਜੀ ਮੈਨੂੰ ਪਸੰਦ ਨਹੀਂ ਕਰਦੇ। ਤੁਸੀਂ ਇਹਦੇ ਬਾਰੇ ਇੰਨਾ ਨਾ ਸੋਚੋ। ਪਰ ਤੁਸੀਂ ਤਾਂ ਮੇਰੇ ਲਈ ਆਏ ਸੀ, ਮੇਰਾ ਫੋਨ ਲੈ ਕੇ ਆਏ ਸੀ, ਤੇ ਮੈਂ ਕੀ ਕੀਤਾ? ਤੁਹਾਨੂੰ ਥੈਂਕ ਯੂ ਕਹਿਣ ਦੀ ਬਜਾਏ ਇੱਥੋਂ ਜਾਣ ਨੂੰ ਕਹਿ ਦਿੱਤਾ, ਕਿਤੇ ਹੋਰ ਦੀ ਟੈਨਸ਼ਨ ਕਿਤੇ ਹੋਰ ਉਤਾਰਤੀ। ਤੁਸੀਂ ਆਪਣੀ ਜਗ੍ਹਾ ਤੇ ਬਿਲਕੁਲ ਸਹੀ ਹੋ, ਤੁਸੀਂ ਪਲੀਜ਼ ਹੁਣ ਇਹ ਸਭ ਕੁਝ ਨਾ ਸੋਚੋ। ਕਿਵੇਂ ਨਾ ਸੋਚਾਂ, ਮੈਨੂੰ ਬਿਲਕੁਲ ਵੀ ਤੁਹਾਡੇ ਨਾਲ ਉਦਾਂ ਗੱਲ ਨਹੀਂ ਕਰਨੀ ਚਾਹੀਦੀ ਸੀ। ਮੈਂ ਤਾਂ ਸਵੇਰ ਦੀ ਇਹੀ ਸੋਚੀ ਜਾ ਰਹੀ ਹਾਂ ਕਿ ਤੁਹਾਨੂੰ ਫੋਨ ਕਰਕੇ ਕਿੱਦਾਂ ਸੌਰੀ ਕਵਾਂ। ਤੁਹਾਨੂੰ ਮੇਰੇ ਵਜ੍ਹਾ ਨਾਲ ਕਿੰਨਾ ਕੁਝ ਸੁਣਨਾ ਪਿਆ। ਆਈ ਐਮ ਸੋ ਸੌਰੀ। ਤੁਸੀਂ ਸਵੇਰ ਤੋਂ ਮੇਰੇ ਬਾਰੇ ਸੋਚ ਰਹੇ ਸੀ? ਰਮਨੀਕ, ਸੋਹਨ, ਜਲਦੀ ਆਓ, ਦੇਰ ਹੋ ਜਾਏਗੀ। ਹਾਂਜੀ ਮੰਮੀ, ਆਈ। ਤੇਰਾ ਬੈਗ ਕਿੱਥੇ ਹੈ? ਸੋਹਮ ਲੈ ਕੇ ਆ ਰਿਹਾ। ਅੱਛਾ, ਮੈਂ ਇੱਕ ਵਾਰੀ ਬੈਗ ਚੈੱਕ ਕਰ ਲਾ, ਸਾਰਾ ਸਮਾਨ ਪੈਕ ਕਰ ਲਿਆ ਨਾ, ਕੁਛ ਰਹਿ ਤਾਂ ਨਹੀਂ ਗਿਆ? ਨਹੀਂ ਨਹੀਂ ਮੰਮੀ, ਤੁਸੀਂ ਬਿਲਕੁਲ ਫਿਕਰ ਨਾ ਕਰੋ,
ਮੈਨੂੰ ਬਚਪਨ ਤੋਂ ਨਾ ਆਪਣੇ ਸਾਰੇ ਕੰਮ ਕਰਨ ਦੀ ਆਦਤ ਹੈ। ਸੋਮ ਵਰਗੀ ਥੋੜੇ ਆ, ਦੋ ਦੋ ਮਿੰਟਾਂ ਵਿੱਚ ਮੰਮੀ ਮੈਨੂੰ ਇਹ ਲਿਆ ਦੋ, ਮੰਮੀ ਮੈਨੂੰ ਉਹ ਲਿਆ ਦੋ। ਪੁੱਤਰ ਤੂੰ ਵਿਆਹ ਤੋਂ ਬਾਅਦ ਨਾ ਪਹਿਲੀ ਵਾਰੀ ਕਰੋ ਜਾ ਰਹੀ ਹੈ, ਤੇ ਮੈਨੂੰ ਫਿਕਰ ਤਾਂ ਹੋਏਗੀ ਨਾ, ਤੂੰ ਹੁਣ ਸਾਡੀ ਜ਼ਿੰਮੇਵਾਰੀ ਹੈ। ਆਈ ਨੋ ਮੰਮਾ ਕਿ ਤੁਸੀਂ ਸਾਰਿਆਂ ਦਾ ਬਹੁਤ ਫਿਕਰ ਕਰਦੇ ਹੋ, ਤੇ ਆਬਵੀਅਸਲੀ ਮੇਰਾ ਵੀ ਕਰੋਗੇ। ਪਤਾ ਮੈਂ ਆਪਣੇ ਆਪ ਨੂੰ ਨਾ ਬਹੁਤ ਜ਼ਿਆਦਾ ਲੱਕੀ ਮਹਿਸੂਸ ਕਰਦੀ ਹਾਂ ਕਿ ਤੁਸੀਂ ਮੇਰੇ ਲਾਈਫ 'ਚ ਹੋ। ਇੰਨਾ ਖਿਆਲ ਤਾਂ ਮੇਰੀ ਮੰਮਾ ਨੇ ਵੀ ਨਹੀਂ ਰੱਖਿਆ ਮੇਰਾ। ਆ ਗੱਲਾਂ ਛੱਡ, ਮੈਂ ਤੇਰੇ ਵਾਸਤੇ ਨਾ ਕੁਛ ਖਾਣ ਦਾ ਸਮਾਨ ਪੈਕ ਕੀਤਾ, ਤੂੰ ਉਹਨੂੰ ਵੀ ਆਪਣੇ ਸਮਾਨ ਨਾਲ ਰੱਖ ਲਈ, ਮੈਂ ਹੁਣੇ ਆਈ। ਠੀਕ ਹੈ ਮੰਮਾ। ਅਮਨੀਕ ਸਾਰਾ ਸਮਾਨ ਰੱਖ ਲਿਆ? ਹਾਂ ਰੱਖ ਲਿਆ। ਅਮਨੀਕ ਮੈਂ ਤੇਰੇ ਤੋਂ ਇੱਕ ਗੱਲ ਪੁੱਛਣੀ ਸੀ, ਤੂੰ ਕਿੰਨੇ ਦਿਨ ਵਾਸਤੇ ਜਾ ਰਹੀ ਹੈ? ਦੱਸਿਆ ਤੇ ਸੀ ਦੋ ਦਿਨਾਂ ਵਾਸਤੇ। ਦੋ ਦਿਨਾਂ ਲਈ? ਅਮਨੀਕ ਯਾਰ ਦੋ ਦਿਨ ਬਹੁਤ ਹੁੰਦੇ ਆ, ਇੰਨਾ ਟਾਈਮ ਤੇ ਮੈਂ ਵਿਆਹ ਤੋਂ ਬਾਅਦ ਵੀ ਤੇਰੇ ਨਾਲ ਸਪੈਂਡ ਨਹੀਂ ਕੀਤਾ, ਤੂੰ ਨਾ ਜਾਣਾ ਯਾਰ। ਆਈ ਥਿੰਕ ਕੱਲ ਮੈਨੂੰ ਕੋਈ ਕਹਿ ਰਿਹਾ ਸੀ ਕਿ ਕੰਮ ਤੋਂ ਜ਼ਰੂਰੀ ਕੁਛ ਨਹੀਂ ਹੁੰਦਾ। ਰੁਮਨੀਕ ਯਾਰ ਉਦੋਂ ਮੈਂ ਰਿਅਲਾਈਜ਼ ਨਹੀਂ ਕੀਤਾ ਕਿ ਦੋ ਦਿਨ ਦਾ ਟਾਈਮ ਇੰਨਾ ਹੁੰਦਾ ਯਾਰ। ਐਂਡ ਮੈਂ ਤੈਨੂੰ ਇੰਨੀ ਗੱਲਾਂ ਕਹਿਣਾ ਹੈ, ਤੂੰ ਕੱਲ ਵਾਲੀ ਗੱਲ ਮੰਨੀ ਸੀ, ਤੂੰ ਨਾ ਜਾਣਾ ਯਾਰ ਪਲੀਜ਼। ਸੋਹਮ ਬੱਚਿਆਂ ਵਾਂਗ ਨਾ ਕਰੋ, ਦੋ ਦਿਨਾਂ ਦੀ ਤਾਂ ਗੱਲ ਹੈ, ਮੈਂ ਆ ਜਾਣਾ। ਅੱਛਾ ਦੱਸ ਤੂੰ ਮੈਨੂੰ ਮਿਸ ਕਰੇਂਗੀ? ਆਫ ਕੋਰਸ ਕਰਾਂਗੀ, ਪਰ ਇੰਨਾ ਵੀ ਨਹੀਂ। ਠੀਕ ਹੈ ਫਿਰ, ਮੈਂ ਵੀ ਤੈਨੂੰ ਮਿਸ ਨਹੀਂ ਕਰਨਾ। ਚਲੋ ਠੀਕ ਹੈ, ਓਕੇ ਬਾਏ। ਰਮਨੀਕ ਏਦਾਂ ਨਾ ਕਰ ਯਾਰ, ਤੇਰੇ ਬਿਨਾਂ ਮੇਰਾ ਦਿਲ ਨਹੀਂ ਲੱਗਣਾ, ਤੈਨੂੰ ਪਤਾ ਹੈ ਮੈਂ ਹਰ ਗੱਲ ਤੇਰੇ ਨਾਲ ਸ਼ੇਅਰ ਕਰਦਾ। ਮੰਮਾ ਨੇ ਆ ਜਾਣਾ ਸੋਹਮ। ਕੋਈ ਗੱਲ ਨਹੀਂ, ਆਉਂਦੇ ਮੰਮਾ ਨੂੰ ਵੇਖ ਲੈਂਦੇ, ਜੋ ਵੇਖਦੇ ਆ ਵੇਖ ਲੈਂਦੇ। ਮੰਮਾ ਆ ਰਹੀ ਹੈ। ਸੋਹਮ ਬਿਲਕੁਲ ਸਹੀ ਕਹਿ ਰਿਹਾ, ਦੋ ਦਿਨ ਬਹੁਤ ਹੁੰਦੇ ਨੇ, ਅਸੀਂ ਤੈਨੂੰ ਬਹੁਤ ਮਿਸ ਕਰਾਂਗੇ। ਇੱਕ ਕੰਮ ਕਰ ਸੋਹਮ, ਤੂੰ ਵੀ ਇਹਦੇ ਨਾਲ ਚਲਾ ਜਾ, ਮੇਰਾ ਵੀ ਫਿਕਰ ਕੱਟੂਗਾ। ਇੰਨੀ ਦੂਰ ਕਿੱਥੇ ਜਾਏਗੀ ਵਿਚਾਰੀ, ਮੈਨੂੰ ਤਾਂ ਸੋਚ ਸੋਚ ਕੇ ਵੀ ਡਰ ਲੱਗ ਰਿਹਾ। ਮੰਮਾ ਜ਼ਿੰਦਗੀ ਦੀ ਸਭ ਤੋਂ ਵਧੀਆ ਗੱਲ ਕੀਤੀ ਤੁਸੀਂ, ਮੈਂ ਹੁਣੇ ਗਿਆ ਤੇ ਸਮਾਨ ਲੈ ਕੇ ਆਇਆ। ਨਹੀਂ ਨਹੀਂ ਮੰਮੀ, ਤੁਸੀਂ ਨਵੇਂ ਨਵੇਂ ਆਈਡੀਆ ਨਾ ਦਿਓ ਆਪਣੇ ਮੁੰਡੇ ਨੂੰ, ਮੈਂ ਬਿਲਕੁਲ ਠੀਕ ਹਾਂ ਤੇ ਮੈਂ ਕੱਲੀ ਚਲੀ ਜਾਵਾਂਗੀ। ਚੱਲ ਅੱਛਾ ਠੀਕ ਹੈ, ਆ ਕੁਛ ਪੈਸੇ ਫੜ ਲੈ, ਲੋੜ ਪਏਗੀ। ਨਹੀਂ ਮੰਮੀ ਇਹਦੀ ਕੀ ਲੋੜ ਹੈ? ਨਹੀਂ ਪੁੱਤਰ, ਰਸਤੇ 'ਚ ਸੌ ਲੋੜ ਹੁੰਦੀ ਹੈ ਫੜਨ ਨੂੰ। ਥੈਂਕ ਯੂ, ਜਿਉਂਦੀ ਰਹਿ। ਛੇਤੀ ਚੱਲ, ਲੇਟ ਹੋ ਜਾਣਾ ਹੈ। ਹਾਂ ਸਮਾਨ ਤਾਂ ਲੈ ਕੇ ਜਾ ਆਪਣਾ। ਮੰਮਾ ਇੰਨਾ ਸਾਰਾ ਖਾਣਾ, ਮੈਂ ਤਾਂ ਸਿਰਫ ਦੋ ਦਿਨਾਂ ਲਈ ਚੱਲੀ ਹਾਂ। ਪੁੱਤਰ ਦੋ ਦਿਨ ਤੂੰ ਸਿਰਫ ਆਫਿਸ ਦਾ ਕੰਮ ਕਰਨਾ ਤੇ ਘਰ ਦੇ ਖਾਣੇ ਦੀ ਤਾਂ ਜ਼ਰੂਰਤ ਹੁੰਦੀ ਹੈ, ਲੈ ਜਾ। ਠੀਕ ਹੈ ਮੰਮੀ, ਤੁਸੀਂ ਖਿਆਲ ਰੱਖਿਓ। ਆ ਜਾ ਆ ਜਾ, ਛੇਤੀ ਆ ਜਾ, ਧਿਆਨ ਰੱਖੀ। ਓਕੇ ਬਾਏ, ਜਾ ਕੇ ਫੋਨ ਕਰਦੀ। ਪੱਕਾ ਛੇਤੀ ਆ ਜਾ। ਸਰ ਤੁਸੀਂ ਤੇ ਪੂਰੇ ਭਿੱਜ ਗਏ ਹੋ। ਹਾਂ ਮੈਡੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਥੈਂਕ ਯੂ ਦੱਸਣ ਲਈ। ਸਰ ਤੁਸੀਂ ਵੀ ਨਾ, ਹੁਣ ਇੱਥੇ ਖੜੀ ਖੜੀ ਮੈਨੂੰ ਗੱਲਾਂ ਦੱਸਦੀ ਰਹੇਗੀ ਜਾਂ ਟੋਵਲ ਜਾਂ ਨੈਪਕਿਨ ਵੀ ਲੈ ਕੇ ਆਏਗੀ? ਓ ਸਰ, ਉਹ ਤੇ ਮੈਂ ਭੁੱਲੀ ਗਈ, ਮੈਂ ਹੁਣੇ ਲੈ ਕੇ ਆਂਦੀ ਆ। ਮੈਂ ਬਾਈਕ ਤੇ ਨਿਕਲੇ ਤੇ ਅਚਾਨਕ ਬਾਰਿਸ਼ ਸ਼ੁਰੂ ਹੋ ਗਈ। ਪੰਜਾਬ ਦੇ ਮੌਸਮ ਦਾ ਵੀ ਅੱਜ ਕੱਲ ਪਤਾ ਨਹੀਂ ਲੱਗਦਾ, ਮਿੰਟ ਮਿੰਟ ਵਿੱਚ ਚੇਂਜ ਹੋ ਜਾਂਦਾ। ਸਰ ਜੇ ਬਾਰਿਸ਼ ਤੇਜ਼ ਹੋ ਗਈ ਤੇ ਆਪਣਾ ਸਾਰਾ ਸਟਾਫ ਫਿਰ ਕਿੱਦਾਂ ਪਹੁੰਚੂਗਾ? ਹਾਂ ਮੈਂ ਵੀ ਨਿਊਜ਼ ਦੇਖੀ ਕਿ ਅੱਜ ਬਹੁਤ ਬਾਰਿਸ਼ ਤੇ ਹਨੇਰੀ ਹੈ। ਤੂੰ ਏਦਾਂ ਕਰ ਮੈਡੀ, ਸਾਰਿਆਂ ਨੂੰ ਮਨਾ ਕਰ ਦੇ ਕਿ ਕੋਈ ਨਾ ਆਵੇ, ਮੈਂ ਨਹੀਂ ਚਾਹੁੰਦਾ ਕੋਈ ਬਾਰਿਸ਼ ਵਿੱਚ ਫਸੇ, ਮੈਂ ਅੱਜ ਕਿਚਨ ਖੁਦ ਹੈਂਡਲ ਕਰਾਂਗਾ। ਪਰ ਸਰ ਤੁਸੀਂ ਇਕੱਲੇ ਕਿਵੇਂ? ਕਿਉਂ, ਮੈਂ ਇਕੱਲਾ ਹੈਂਡਲ ਨਹੀਂ ਕਰ ਸਕਦਾ ਮੈਡੀ, ਸਾਡੀ ਸ਼ੈਫ ਟ੍ਰੇਨਿੰਗ ਦੇ ਵਿੱਚ ਨਾ ਸਾਨੂੰ ਇਕੱਲਿਆਂ ਨੂੰ ਕਿਚਨ ਹੈਂਡਲ ਕਰਨਾ ਸਿਖਾਇਆ ਜਾਂਦਾ ਸੀ। ਤੂੰ ਏਦਾਂ ਕਰ, ਤੂੰ ਮੈਨੂੰ ਅੱਜ ਦਾ ਮੈਨਿਊ ਦਿਖਾ, ਆਪਾਂ ਉਹਦੇ ਵਿੱਚ ਥੋੜਾ ਬਹੁਤ ਚੇਂਜ ਕਰ ਦਿੰਦੇ ਆ ਤੇ ਮੈਂ ਖੁਦ ਹੈਂਡਲ ਕਰਾਂਗਾ। ਠੀਕ ਹੈ? ਪਰ ਸਰ ਤੁਸੀਂ ਇਕੱਲੇ ਨਹੀਂ ਹੈ, ਤੁਹਾਡਾ ਸੂ ਸ਼ੈਫ ਹੈਗਾ ਨਾ ਤੁਹਾਡੇ ਨਾਲ। ਪਵਨ ਤੂੰ ਨਿਊਜ਼ ਨਹੀਂ ਦੇਖੀ, ਤੂੰ ਕਿੱਦਾਂ ਆ ਗਿਆ? ਸਰ ਮੈਂ ਉਦਾਂ ਵੀ ਇਕੱਲਾ ਹੀ ਰਹਿੰਦਾ ਤੇ ਘਰ ਬੈਠੇ ਬੈਠੇ ਹੀ ਬੋਰ ਹੀ ਹੋ ਜਾਂਦਾ ਸੀ, ਤਾਂ ਮੈਂ ਸੋਚਿਆ ਤੁਹਾਡੇ ਇੱਥੇ ਆਇਆ ਦਾ, ਤੇ ਨਾਲੇ ਜੇ ਹਨੇਰੀ ਆਈ ਵੀ ਤਾਂ ਰੈਸਟੋਰੈਂਟ ਤੋਂ ਸੇਫ ਜਗ੍ਹਾ ਕਿਹੜੀ, ਮੈਂ ਇੱਥੇ ਰਹਿ ਜਾਊਂਗਾ। ਚਲੋ ਗ੍ਰੇਟ, ਆਪਾਂ ਲੰਚ ਦੀ ਤਿਆਰੀ ਸ਼ੁਰੂ ਕਰਦੇ ਹਾਂ। ਠੀਕ ਹੈ, ਅੱਜ ਹਨੇਰੀ ਤੂਫਾਨ ਕਰਕੇ ਜ਼ਿਆਦਾ ਕਸਟਮਰ ਵੀ ਨਹੀਂ ਆਉਣਗੇ। ਠੀਕ ਹੈ, ਆਪਾਂ ਲਾਈਟ ਰੱਖਾਂਗੇ। ਪਾਉ ਜੀ ਪਹੁੰਚ ਹੀ ਗਏ ਹੁਣੇ, ਇੱਕ ਵਾਰੀ ਫੋਨ ਕਰਦੀ ਹੈ। ਹੈਲੋ ਚਾਚਾ ਜੀ, ਸਤਿ ਸ਼੍ਰੀ ਅਕਾਲ, ਹੋਰ ਤੁਹਾਡੀ ਤਬੀਅਤ ਕਿੱਦਾਂ? ਸੁਖੀ ਚਾਚੀ ਜੀ ਕਿਵੇਂ ਹੈ? ਉਹਨਾਂ ਨੂੰ ਕਹਿਣਾ ਮੈਂ ਜਲਦੀ ਆਵਾਂਗੀ ਉਹਨਾਂ ਨੂੰ ਮਿਲਣ।
ठीक है बेटा। अच्छा चाचा जी, बाऊ जी पहुंच गए ठीक ठाक? हां जी, एक बारी मेरी गल करा दो। हां पहुंच गया। ओ मेनू केड़ा किसी ने चुक लेना है? ओ मान लो जे मेनू कोई किडनैप कर भी लेंदा, तुसी केड़ा मेनू छुड़ाना सी? तुसी तां शुक्र मनाना सी, चंगा होया बुड्ढे तो पिछा छुटिया। ओहो बाऊ जी, किद्दां दी गल्लां करदे हो? ऐदा तां असी किसे दुश्मन बारे भी ना सोचिए। मैं तां तुहाडी सवेर तो फिकर करदी पई सी। ओ ठीक है नाले मेरी गल सुन, चंगिया गल्लां दा फिकर करया कर, इधर उधर ना सोची जाया करे मैं। हां जी बाऊ जी, तुसी नाश्ता किता? की खादा मेनू दसो। सोह किता नाश्ता है? पहला तो मेनू रेलवे स्टेशन ते खड़ा करी रखिया। मैं उनू कह दिता सी कि मैं 8 बजे पहुंचूंगा, ओ बंदा आधा घंटा पहला पहुंच जांदा है। सारे बस लेट लतीफ ने। उस तो बाद सुके परौंठे चार नाल मेनू देते। मेरे गल च फस गए ना, नाल नू लस्सी सी ना मक्खन सी। ओ बई खुशवंत सिंह टड्डन वर्गा दिल होएगा किसे दा? हां जी बाऊ जी, मेनू पता है तुसी बहुत ही सच्चे इंसान हो, तुहाडे वर्गा कोई नहीं हो सकदा। ठीक है हुण मेरियां बालियां झूठियां तारीफां ना कर, मेरे हजम नहीं हुंदियां। अच्छा आए दस, तेरी प्यारी नूं दा की हाल है? उन्हें कोई स्यापा पाया कि नहीं? नहीं बाऊ जी, घर सब ठीक है, फिर अमनीक भी ठीक है। ठीक है, उन्हें कह दी कि कोई फालतू समान ना खरीदे। मैं औखे सौखे माइक्रोवेव तो मैं रख लिया, जे कुछ हुण फालतू समान खरीदिया ना, मैं उन्हें समान दे नाल ही घरों बाहर कढ दूंगा। किद्दां दी गल्लां करदे हो बाऊ जी? अच्छा बाऊ जी, मैं तुहाडे वास्ते ना सारियां दवाइयां रखतियां सी। तुसी टाइम सिर लैंदे रहे हो। ते मैं ड्राई फ्रूट रखिया सी, ओ भी खांदे रहना, तुहाडी सेहत बनी रहेगी। ठीक है मैं समझ गया, तू पूरी तैयारी करके भेजिया है ना? तू सोच दिया हुण मैं इत्थे बैठा रहा, मैं वापस ना आवा? हद हो गई है। अच्छा आए कर, मैं अपना ख्याल रख लूंगा, तू अपना ते घर दा ख्याल रखी। एक गल होर ध्यान नाल सुन, मैं जिस तरह घर छड के गया ना, मैनू उसे हालत विच घर साफ सुथरा वापस चाहिए। बस नहीं तां फिर मैं तो कोई बुरा नहीं। खुद बालियां गल्लां ना कर हुण मेरे नाल, ओदू बाद मेरे ढिड च पीड़ होने लग जांदी है। बस कर हुण, मैं फोन रखन लग्या। ठीक है बाऊ जी, मैं रखदी हां, सत श्री अकाल। सत श्री अकाल, ठीक है। ਚਾਚੀ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ, ਆ ਮੈਂ ਤੇਰੇ ਲਈ ਲੈ ਕੇ ਆਈ ਸੀ। ਸਵੇਰੇ ਗੁਰਦੁਆਰੇ ਗਈ ਸੀ ਨਾ, ਉੱਥੇ ਤਾਂ ਪ੍ਰਸ਼ਾਦ ਹੈ, ਮੈਂ ਸੋਚਿਆ ਤੁਹਾਨੂੰ ਵੀ ਦੇ ਦਵਾਂ। ਲੋ ਬਾਊ ਜੀ ਨੂੰ ਵੀ ਦੇ ਦਿਓ। ਬਾਊ ਜੀ ਤਾਂ ਚਾਚੀ ਜੀ ਘਰ ਨਹੀਂ ਹੈਗੇ, ਉਹ ਪਿੰਡ ਚਲੇ ਗਏ। ਏਦਾਂ ਅਚਾਨਕ? ਸਭ ਠੀਕ ਹੈ ਪੁੱਤ? ਹਾਂਜੀ ਹਾਂਜੀ ਸਭ ਠੀਕ ਹੈ। ਮੈਨੂੰ ਰਾਤੀ ਕਹਿੰਦੇ ਕਿ ਮੈਂ ਪਿੰਡ ਜਾਣਾ ਤੇ ਸਵੇਰੇ ਜਲਦੀ ਨਿਕਲ ਗਏ। ਲੱਗਦਾ ਉਹਨਾਂ ਦਾ ਨਾ ਕੁਲਵੰਤ ਚਾਚਾ ਜੀ ਨੂੰ ਮਿਲਣ ਦਾ ਦਿਲ ਕਰ ਰਿਹਾ ਸੀ। ਹਾਂ ਮੈਂ ਸਮਝ ਸਕਦੀ ਹਾਂ ਪੁੱਤ, ਵੱਡਿਆਂ ਦਾ ਮਨ ਐਵੇਂ ਹੀ ਕਰਦਾ। ਨਾਲੇ ਤੂੰ ਅੱਜ ਸਾਰਾ ਦਿਨ ਘਰ ਚ ਕੱਲੀ ਸੀ, ਕੀ ਕੀ? ਮੈਂ ਤਾਂ ਚਾਚੀ ਜੀ ਕੁਛ ਨੀ, ਸਾਰਾ ਦਿਨ ਕੱਲਾ ਕੱਲਾ ਫੀਲ ਹੁੰਦਾ ਰਿਹਾ। ਮੈਨੂੰ ਸਮਝ ਹੀ ਨੀ ਆ ਰਿਹਾ ਸੀ ਕਿ ਮੈਂ ਕਰਾਂ ਕੀ। ਪੁੱਤ ਜਦੋਂ ਦੀ ਤੂੰ ਵਿਆਹ ਕੇ ਆਈ ਹੈ ਨਾ, ਕਦੇ ਬਾਊ ਜੀ ਦੇ ਪਿੱਛੇ, ਕਦੇ ਸੋਹਮ ਦੇ ਪਿੱਛੇ, ਬੜੇ ਖੁਸ਼ ਨਸੀਬ ਨੇ ਖੁਸ਼ਵੰਤ ਜੀ, ਜਿਨ੍ਹਾਂ ਨੂੰ ਤੇਰੇ ਵਰਗੀ ਨੂੰ ਮਿਲੀ ਹੈ। ਇਹ ਸਾਰਿਆਂ ਨੂੰ ਨੀ ਮਿਲਦੀ। ਚਾਚੀ ਜੀ ਤੁਸੀਂ ਮੇਰੇ ਨਾਲ ਬਹੁਤ ਪਿਆਰ ਕਰਦੇ ਹੋ ਨਾ, ਇਸ ਲਈ ਲੋ ਮੈਂ ਤਾਂ ਤੁਹਾਨੂੰ ਇੱਥੇ ਗੱਲਾਂ ਚ ਲਗਾ ਕੇ ਰੱਖਿਆ ਹੋਇਆ। ਬਾਹਰ ਬਾਰਿਸ਼ ਵੀ ਹੋਣ ਵਾਲੀ ਹੈ, ਚਲੋ ਨਾ ਅੰਦਰ ਆਪਾਂ ਦੋਨੋਂ ਚਾਹ ਪੀਨੇ ਆ। ਨਹੀਂ ਪੁੱਤ, ਮੈਂ ਘਰ ਜਾਣਾ, ਪ੍ਰਗਿਆ ਦੀ ਰੋਟੀ ਦਾ ਟਾਈਮ ਹੋ ਰਿਹਾ ਹੈ, ਜੇ ਮੈਂ ਮਾਸਾ ਵੀ ਲੇਟ ਹੋ ਗਈ ਨਾ, ਉਹਨੇ ਪੂਰਾ ਘਰ ਸਿਰ ਤੇ ਚੁੱਕ ਲੈਣਾ। ਠੀਕ ਹੈ ਚਾਚੀ ਜੀ। ਨਾਲੇ ਪੁੱਤ ਤੂੰ ਅੱਜ ਘਰ ਵਿੱਚ ਕੱਲੀ ਹੈ, ਜੇ ਕਿਸੇ ਵੀ ਚੀਜ਼ ਦੀ ਜ਼ਰੂਰਤ ਪਈ ਨਾ, ਤਾਂ ਇੱਕ ਆਵਾਜ਼ ਮਾਰ ਲਈ, ਮੈਂ ਜਾਂ ਫਿਰ ਇਹ ਆ ਜਾਣਗੇ। ਠੀਕ ਹੈ ਚਾਚੀ ਜੀ, ਜੇ ਮੈਨੂੰ ਲੋੜ ਪਏਗੀ ਤਾਂ ਮੈਂ ਤੁਹਾਨੂੰ ਜ਼ਰੂਰ ਬੁਲਾ ਲਾਂਗੀ। ਚੰਗਾ ਪੁੱਤ, ਧਿਆਨ ਰੱਖੀ ਆਪਣਾ। ਹਾਂਜੀ ਮੰਮਾ, ਮੈਂ ਬਿਲਕੁਲ ਠੀਕ ਹਾਂ, ਹੋਟਲ ਵਿੱਚ ਚੈੱਕ ਇਨ ਕਰ ਲਿਆ, ਬਸ ਸਮਾਨ ਲੈਣ ਨਿਕਲੀ ਹਾਂ। ਹਾਂਜੀ ਤੁਸੀਂ ਠੀਕ ਹੋ? ਹਾਂ ਠੀਕ ਹੈ ਪੁੱਤਰ। ਇੱਥੇ ਬਹੁਤ ਤੇਜ਼ ਹਵਾ ਚੱਲ ਰਹੀ ਹੈ, ਲੱਗਦਾ ਬਹੁਤ ਤੇਜ਼ ਤੂਫਾਨ ਆਉਣ ਵਾਲਾ ਹੈ। ਦਿੱਲੀ ਚ ਮੌਸਮ ਕਿੱਦਾਂ ਦਾ ਹੈ? ਇੱਥੇ ਮੌਸਮ ਤਾਂ ਵਧੀਆ, ਬਸ ਥੋੜੀ ਗਰਮੀ ਹੈ। ਪਰ ਮੈਨੂੰ ਸੋਹਮ ਦੀ ਬਹੁਤ ਫਿਕਰ ਹੋ ਰਹੀ ਹੈ।
ਉਹ ਅੱਜ ਬਾਈਕ ਤੇ ਗਿਆ ਤੇ ਲੱਗਦਾ ਬਹੁਤ ਤੇਜ਼ ਬਾਰਿਸ਼ ਵੀ ਹੋਣ ਵਾਲੀ ਹੈ ਉਹ ਭਿੱਜ ਕੇ ਨਾ ਆਵੇ ਵਾਪਿਸ ਡੋਂਟ ਵਰੀ ਮੰਮਾ ਉਹ ਮੈਨੇਜ ਕਰ ਲੇਗਾ ਤੁਸੀਂ ਇਸ ਤਰ੍ਹਾਂ ਕਰੋ ਇੱਕ ਵਾਰੀ ਕਾਲ ਕਰ ਲਓ ਤੁਹਾਨੂੰ ਵਧੀਆ ਲੱਗੇਗਾ ਠੀਕ ਹੈ ਹਾਂ ਠੀਕ ਹੈ ਤੂੰ ਏਦਾਂ ਕਰ ਆਪਣਾ ਧਿਆਨ ਰੱਖੀ ਤੇ ਮੈਨੂੰ ਫੋਨ ਕਰਦੀ ਰਹੀ ਠੀਕ ਹੈ ਪੁੱਤਰ ਬਾਏ ਸੋਹਮ ਨੂੰ ਫੋਨ ਕਰ ਹੀ ਲੈਂਦੀ ਹਾਂ